सज्जन प्यारे हो ते मां दे दुलारे हो। हाजरा फिर अज एक बड़ा ही खूबसूरत ते बड़ा ही गुणकारी फलदार रुख लैके थोड़े कोल। अक्सर ही कहावत भी जिहड़े सियाने वरतदे आ कि औले दा खादा ते सियाने दा कहा बाद च पता लगदा। सो तुसीं समझ गए होंगे कि अज आपां जिस रुख की गल करन जा रहे हैं, फलदार रुख की गुणकारी रुख की गल करन जा रहे हैं, वो औला भी है ते आंवला भी है। तो वो कुछ लोग आंवला कहिंदे आ ते कुछ औला कहिंदे आ। बड़ा ही बेहतरीन फल है ते ये साडे देवी देवत्यां नाल जुड़िया होण करके इनू देवत्यां दा फल कहा जाता है, अमृत का फल कहा जाता है। मन्निया जाता कि जिवें धातां दे विच सब तो बेहतरीन असीं सोने नूं मन्नदे आ, प्रमुख मन्निया जाता। तो जड़ी बूटिया के उवें ही जड़ी बूटिया के प्रमुख तौर पर जिन्हों विशेष स्थान दिता जाता वह औला ज आंवला। जड़ी सा धरती प्रदूषण करने रोल प्ले करने वाले जोड़े ए कुछ तत् ने, अलमीनियम है, लैड है, तो निकल है, तो उन्होंने जोड़ा प्रभाव हैगा घटाने आंवले का बड़ा योगदान रहा। सो कुल मिला के जोड़ा आंवला दा जिहड़ा रुख है, इहदे पत्ते है, फुल है, फल है, सक है, ये सारिया ही इहदे जिहड़े हर भाग किसी ना किसी तरीके नाल साडी मनुखी जिंदगी च गुणकारी हो निभदा। औले दे रुख बारे जदों असीं गल करदे हां कि इह कित्थे वेखण नूं मिलदा जां पाया जांदा, तां भारत दे बहुत ज़्यादा सूबे ने जिथे सानूं औले दे रुख मिलदे आ, और ये सदियां तो इस धरती ते मिलदा रहा हुंदा रहा। ते औले दे दरख्त की जदों असीं बनतर की गल करदे हां तो सब तो पहलां जी आपां देखिए कि जिहड़ा इस दरख्त का तना तना बड़ा खूबसूरत चित्रा मित्रा हुंदा। देखो ये अलग पहचान है, तो यदा जिहड़ा तना एक दूसरे बहुत सारे दरख्तों नालों अलग हुंदा करके एक अलग दूरों ही पछाण करवाउंदा, अपनी पहचान करवाउंदा। उस तो बाद जे तने तो बाद इहदे पत्तियां दी आपां गल करिए तां इहदे बरीक बरीक खंभ नुमा फल नुमा पत्ते हुंदे आ, बहुत छोटे छोटे पत्ते हुंदे आ इहदे। तां इह जिहड़े पत्ते जिहड़े औले नूं फुल पैंदे उह हमेशा हेठले पासे पैंदे आ, पत्तियां दे बिल्कुल हेठले पासे इदां फुल लगे हुए हुंदे आ, और उही फुल समां पा के तकरीबन नवंबर महीने दे विच उह हेठले पासे उहदे जिदां इह तुसीं देख रहे हो बिल्कुल इह इदां लगदे आ, तो हेठले पासे उही फुल जिहड़े फलां च तब्दील हो जांदे आ। तो जिहड़ा इहनूं फल लगदा जिहड़ा औले दा फल आपां देखदे आ, खांदे आ, वरतदे आ, तां इह औले दा फल जदों बरीकी च देखा जाए तो उपरों गोल हुंदा, थल्लों थोड़ा जिहा चपटा हुंदा। तो जे इहनूं होर बरीकी च आपां देखिए इहदे नाल जिहड़ा छेदा अंकड़ा वह बड़ा वधिया तरीके नाल जुड़िया होया। वह एक वह किस तरह जुड़िया होया कि इहदे विच जे तुसीं धारियां देखो, फाड़ियां देखो, जदों असीं अचार च खाने तां इहदियां फिर फाड़ियां कर लैंदे आ, तो हमेशा यह थोनों छे पा फाड़ियाँ नज़र आनियाँ। तो जो असी इनू फिर औले नू तोड़दे आ जां कटदे आ तो इहदे विच्चों एक सख्त गिड़क निकलदी है। तो जे इस गिड़क नू तुसी ध्यान नाल देखो तो यह गिड़क दे भी जिहड़े हैगे आ वो छे कोनी हुंदी है, इहदे विच सीड डिवैलप हो जाता, जदों तोड़ के सीड कढ़िया जाता तो यह गिड़क दे विच्चों जिहड़ा बीज निकलदे आ उहनां दी गिनती भी छे हुंदी है। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜੇ ਜਿਹੜੇ ਲੋਕ ਇਸ ਰੁੱਖ ਨੂੰ ਲਾਉਣਾ ਚਾਹੁੰਦੇ ਆ ਜਾਂ ਵਧਾਉਂਦੇ ਆ, ਤਾਂ ਹਾਲਾਂਕਿ ਜਿਹੜੇ ਇਹਦੇ ਬੀਜ ਤੋਂ ਵੀ ਔਲਾ ਉਗਾਇਆ ਜਾਂਦਾ, ਔਰ ਇਹਦੇ ਵਿੱਚ ਜਦੋਂ ਅਸੀਂ ਬੂਟੇ ਨੂੰ ਲਾਉਣਾ ਤਾਂ ਜਿਹੜੇ ਸਾਡੇ ਕੋਲ ਦੋ ਸੀਜ਼ਨ ਨੇ, ਇੱਕ ਫਰਵਰੀ ਮਾਰਚ ਦਾ ਸੀਜ਼ਨ ਹੈ ਅਤੇ ਇੱਕ ਸਾਡੇ ਕੋਲ ਬਰਸਾਤ ਰੁੱਤ ਆ, ਜਦੋਂ ਅਸੀਂ ਔਲੇ ਦੇ ਰੁੱਖ ਨੂੰ ਆਪਣੇ ਖੇਤਾਂ 'ਚ, ਆਪਣੇ ਘਰਾਂ 'ਚ, ਆਪਣੀਆਂ ਬਗੀਚੀਆਂ 'ਚ ਸਥਾਨ ਦੇ ਸਕਦੇ ਹਾਂ। ਪਿਉਂਦ ਕੀਤਾ ਹੋਇਆ ਬੂਟਾ ਅੰਦਾਜ਼ਨ ਚਾਰ ਪੰਜ ਸਾਲਾਂ ਬਾਅਦ ਸਾਨੂੰ ਫਲ ਦੇਣਾ ਸ਼ੁਰੂ ਕਰ ਦਿੰਦਾ। ਇਹਦਾ ਜਿਹੜਾ ਸੱਕ ਹੈ ਰੁੱਖ ਜਿਹੜਾ ਔਲੇ ਦਾ ਸੱਕ ਹੈ, ਇਹ ਇਹਨੂੰ ਵੀ ਜੇ ਦੇਖਿਆ ਜਾਵੇ ਇਹਦੇ 'ਚੋਂ ਬੇਸਿਕਲੀ ਇਹ ਟੈਨਿੰਗ ਦੇ ਲਈ ਯੂਜ਼ ਹੁੰਦਾ, ਇਹਨੂੰ ਕਲਰ ਜਿਹੜਾ ਵਰਤਿਆ ਜਾਂਦਾ। ਈਵਨ ਜਦੋਂ ਤੁਸੀਂ ਔਲਾ ਵੀ ਜੇ ਕੱਚਾ ਔਲਾ ਤੋੜਦੇ ਹੋ, ਅਤੇ ਅੱਜ ਤਾਂ ਮੈਂ ਤੋੜਿਆ ਸੀ ਇਹ ਤੋਂ ਪਹਿਲਾਂ ਇੱਕ ਔਲਾ, ਅਤੇ ਤੁਸੀਂ ਦੇਖੋਗੇ ਕਿ ਤੁਹਾਡੇ ਹੱਥਾਂ ਨੂੰ ਵੀ ਰੰਗ ਚੜਿਆ ਜਾਂਦਾ। ਕਈ ਲੋਕ ਇਹ ਤੋਂ ਸ਼ਾਹੀ ਵੀ ਬਣਾਉਂਦੇ ਆ। ਆਂਵਲੇ ਦਾ ਰੁੱਖ ਖੁਸ਼ਕ ਅਤੇ ਖਾਰੀਆਂ ਜ਼ਮੀਨਾਂ ਵਿੱਚ ਹੋਣ ਦੀ ਸਮਰੱਥਾ ਰੱਖਦਾ। ਪੰਜਾਬ ਦੇ ਵਿੱਚ ਖਾਸ ਤੌਰ 'ਤੇ ਜਿਹੜਾ ਕੰਢੀ ਦਾ ਏਰੀਆ ਹੈਗਾ, ਤਾਂ ਉੱਥੇ ਜਿਹੜਾ ਆਂਵਲਾ ਬਹੁਤ ਬਿਹਤਰੀਨ ਫਸਲ ਵਜੋਂ ਵੀ ਉਗਾਇਆ ਜਾ ਸਕਦਾ ਹੁੰਦਾ। ਇੱਕ ਜਿਹੜੀ ਆਂਵਲੇ ਦੀ ਜਦੋਂ ਅਸੀਂ ਲੱਕੜ ਦੀ ਗੱਲ ਕਰੀਏ ਤਾਂ ਉਹਦੇ ਬੜੇ ਬਾਬਤ ਇੱਕ ਬੜੀ ਅਹਿਮ ਚੀਜ਼ ਹੈ ਕਿ ਇਹਦੀ ਲੱਕੜ ਜਦੋਂ ਪਾਣੀ 'ਚ ਵਰਤਦੇ ਹਾਂ ਜਾਂ ਰੱਖਦੇ ਹਾਂ ਤਾਂ ਉਦੋਂ ਬਹੁਤ ਵਧੀਆ ਬੈਟਰ ਪਰਫੋਰਮ ਕਰਦੀ ਆ। ਆਂਵਲੇ ਦੇ ਔਲੇ ਦੇ ਵੱਖ ਵੱਖ ਉਤਪਾਦਾਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਤੋਂ ਜਿਹੜਾ ਅਸੀਂ ਸਦੀਆਂ ਤੋਂ ਵਰਤਦੇ ਹਾਂ ਆ ਰਹੇ ਹਾਂ ਆਪਣੇ ਘਰਾਂ 'ਚ, ਜਿਹਦਾ ਨਾਂ ਸੁਣਦੇ ਮੂੰਹ 'ਚ ਪਾਣੀ ਆ ਜਾਂਦਾ, ਮੁਰੱਬਾ। ਉਸ ਤੋਂ ਬਿਨਾਂ ਅਚਾਰ, ਤੇਲ, ਚਟਨੀ, ਹੋਰ ਵੀ ਬੜੇ ਪਦਾਰਥ ਨੇ ਜਿਹੜੇ ਮਾਰਕੀਟ ਦੇ ਵਿੱਚ, ਈਵਨ ਆਂਵਲਾ ਕੈਂਡੀ ਅੱਜ ਕੱਲ੍ਹ ਬਹੁਤ ਪ੍ਰਚਲਿਤ ਹੈ,
ਪੁਰਾਣੀ ਬੜੀ ਇੱਕ ਪ੍ਰਚਲਿਤ ਕਹਾਵਤ ਹੈ ਕਿ ਹਰੜ ਬਹਿੜਾ ਆਂਵਲਾ ਤਿੰਨੋਂ ਘਰ ਦੇ ਬਹਿ, ਮਤਲਬ ਤ੍ਰਿਫਲਾ 'ਚ ਜਿਹੜਾ ਆਂਵਲੇ ਦਾ ਅਹਿਮ ਰੋਲ ਹੈ ਕਿ ਗੁਣਕਾਰੀ ਬਹੁਤ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਤਾਂ ਜਿਹੜੀ ਆਂਵਲੇ ਦੇ ਵਿੱਚ ਪਾਇਆ ਜਾਂਦਾ ਵਿਟਾਮਿਨ ਸੀ, ਜਿਹਦੇ ਕਾਰਨ ਸਾਨੂੰ ਅਨੇਕਾਂ ਬਿਮਾਰੀਆਂ ਤੋਂ ਨਿਜਾਤ ਮਿਲਦੀ। ਸੋ ਐਂਟੀਆਕਸੀਡੈਂਟ ਹੋਣ ਕਰਕੇ ਇਹਨੂੰ ਸਾਨੂੰ ਸਿਹਤ ਦੀ ਜਿਹੜੀ ਤੰਦਰੁਸਤੀ ਲਈ ਵਰਤਣਾ ਚਾਹੀਦਾ। ਇਸ ਤੋਂ ਬਿਨਾਂ ਇਹ ਜਿਹੜੇ ਸਰੀਰ ਦੇ ਵਿੱਚ ਸਾਡੇ ਲਾਲ ਰਕਤਾਣੂਆਂ ਦੀ ਜਿਹੜੀ ਗਿਣਤੀ ਆ ਉਹਨੂੰ ਵਧਾਉਂਦਾ, ਸਾਡੀ ਬੋਡੀ ਦੇ ਵਿੱਚ ਕੋਲੈਸਟਰੋਲ ਦਾ ਜਿਹੜਾ ਲੈਵਲ ਆ ਉਹਨੂੰ ਘੱਟ ਕਰਦਾ, ਕੈਂਸਰ ਵਰਗੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਉਹਨਾਂ ਦੇ ਇਫੈਕਟ ਨੂੰ ਵੀ ਘੱਟ ਕਰਦੀ ਇਹ ਸਮਰੱਥਾ ਰੱਖਦਾ। ਜਿਗਰ ਦੀਆਂ ਬਿਮਾਰੀਆਂ, ਖਾਸ ਤੌਰ 'ਤੇ ਲਿਵਰ ਜਿਨ੍ਹਾਂ ਦਾ ਵੱਧ ਜਾਂਦਾ, ਅੱਖਾਂ ਦੀਆਂ ਬਿਮਾਰੀਆਂ, ਚਮੜੀ ਦੀਆਂ ਬਿਮਾਰੀਆਂ, ਪੀਲੀਆ ਜਿਨ੍ਹਾਂ ਨੂੰ ਹੋ ਜਾਂਦਾ, ਵੱਧ ਹਜ਼ਮੀ ਆ, ਫੇਫੜਿਆਂ ਦਾ ਰੋਗ ਆ, ਸ਼ੂਗਰ ਰੋਗ ਆ, ਖਾਸ ਤੌਰ 'ਤੇ ਜਿਹੜੇ ਪਾਚਨ ਪ੍ਰਣਾਲੀ ਨਾਲ ਸੰਬੰਧਿਤ ਰੋਗ ਨੇ ਉਹਨਾਂ ਲਈ ਬੜਾ ਗੁਣਕਾਰੀ ਜਿਹੜਾ ਹੈਗਾ ਆਂਵਲਾ ਮੰਨਿਆ ਜਾਂਦਾ। ਸੋ ਜਿਹੜੇ ਹੇਅਰ ਟੋਨਿਕ ਨੇ, ਹੇਅਰ ਓਇਲ ਨੇ ਜਿਹੜੇ ਜਿਨ੍ਹਾਂ 'ਚ ਆਂਵਲੇ ਦਾ ਪ੍ਰਯੋਗ ਹੁੰਦਾ, ਉਹ ਉਸ ਐਂਗਲ ਤੋਂ ਬੜਾ ਹੀ ਗੁਣਕਾਰੀ ਮੰਨਿਆ ਜਾਂਦਾ। ਸਾਡੀ ਜਿਹੜੀ ਦਿਮਾਗੀ ਸ਼ਕਤੀ ਨੂੰ ਵਧਾਉਣ ਵਿੱਚ, ਯਾਦ ਸ਼ਕਤੀ ਨੂੰ ਕਾਇਮ ਰੱਖਣ ਦੇ ਵਿੱਚ ਆਂਵਲੇ ਦਾ ਬੜਾ ਹੀ ਅਹਿਮ ਰੋਲ ਹੈ। ਸੋ ਕੁੱਲ ਮਿਲਾ ਕੇ ਜਿਹੜਾ ਆਂਵਲੇ ਦਾ ਰੁੱਖ ਹੈ, ਆਂਵਲੇ ਦੇ ਰੁੱਖ ਤੋਂ ਜਿਹੜਾ ਮਿਲਣ ਵਾਲਾ ਫਲ ਹੈ, ਚਾਹੇ ਤੋਂ ਸਾਨੂੰ ਫਲ ਮਿਲਦਾ, ਫਲ ਦੇ ਨਾਲ ਫੁੱਲ ਹੈ, ਪੱਤੇ ਆ, ਇਹ ਸਾਡੇ ਵੱਖ ਵੱਖ ਵੈਦਿਕ ਨੁਸਖਿਆਂ ਦੇ ਵਿੱਚ ਵਰਤ ਕੇ ਅਸੀਂ ਅਨੇਕਾਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹਾਂ। ਅਤੇ ਇਹ ਸਾਡਾ ਬੜਾ ਹੀ ਗੁਣਕਾਰੀ ਰੁੱਖ ਹੈ ਅਤੇ ਸਾਡੇ ਬਗੀਚੀਆਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਇਹਦੀ ਗਿਣਤੀ ਸਾਨੂੰ ਵਧਾਉਣੀ ਚਾਹੀਦੀ ਆ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਫਿਰ ਕਿਸੇ ਦਿਨ ਫਿਰ ਕਿਸੇ ਹੋਰ ਰੁੱਖ ਨਾਲ ਗੱਲਬਾਤ ਸਾਂਝੀ ਕਰਾਂਗੇ। ਤਦ ਤੱਕ ਲਈ ਹੱਸਦੇ ਰਹੋ, ਮੁਸਕਰਾਉਂਦੇ ਰਹੋ, ਵੰਨ ਸੁਵੰਨੇ ਰੁੱਖ ਬੂਟੇ ਲਾਉਂਦੇ ਰਹੋ ਅਤੇ ਪਹਿਲਾਂ ਲੱਗਿਆਂ ਨੂੰ ਬਚਾਉਂਦੇ ਰਹੋ। ਇੱਕ ਗੱਲ ਹੋਰ ਕਿ ਇਸ ਵੀਡੀਓ ਨੂੰ ਪਸੰਦ ਆਉਣ 'ਤੇ ਉਮੀਦ ਕਰਦਾ ਕਿ ਤੁਸੀਂ ਲਾਈਕ ਵੀ ਕਰੋਗੇ ਅਤੇ ਸ਼ੇਅਰ ਕਰੋਗੇ। ਧੰਨਵਾਦ, ਰੱਬ ਰੱਖਾ।